ਸਾਰੇ ਇਹੀ ਕਹਿ ਰਹੇ ਨੇ ਕਿ ਅਜੇ ਸੇਵਾ ਦੀ ਲੋੜ, ਹਜੇ ਅਸਲ ਸੇਵਾ ਦੀ ਲੋੜ ਪੈਣੀ ਹੈ। ਅੱਜ ਲੋਕ ਐਗਰੈਸਿਵ ਜ਼ਿਆਦਾ ਨੇ, ਅੱਜ ਹੀ ਸੇਵਾ ਕਰਨਾ ਚਾਹੁੰਦੇ ਨੇ। ਸਾਨੂੰ ਲੁਧਿਆਣੇ ਤੋਂ ਵੀ ਬਹੁਤ ਫੈਕਟਰੀ ਵਾਲਿਆਂ ਦੇ, ਇੰਡਸਟਰੀਜ਼ ਦੇ ਫੋਨ ਆ ਰਹੇ ਨੇ, ਬੜੇ ਮੇਰੇ ਵੀਰ ਭੈਣਾਂ ਦੇ। ਪੰਜਾਬ ਤੋਂ ਬਾਹਰ ਵੀ ਲੋਕ ਬਹੁਤ ਫੋਨ ਕਰ ਰਹੇ ਨੇ ਕਿ ਸਾਡੀ ਸੇਵਾ ਲਵਾਓ। ਤੁਸੀਂ ਜੁੜੇ ਰਹੋ ਇੱਕ ਜ਼ਰੀਆ ਫਾਊਂਡੇਸ਼ਨ ਦੇ ਨੰਬਰਾਂ ਦੇ ਨਾਲ। ਜੋ ਸਾਨੂੰ ਅੱਗੋਂ ਕਮਾਂਡ ਮਿਲੀ ਸੇਵਾ ਦੀ, ਅਸੀਂ ਤਾਂ ਹੀ ਲਵਾਵਾਂਗੇ। ਨੰਬਰ ਸਾਡੇ 9688000074, 7889168849। ਸੇਵਾ ਲੋੜ ਅਨੁਸਾਰ ਹੋਵੇ ਤਾਂ ਵਧੀਆ, ਬੇਲੋੜੀ ਸੇਵਾ ਕਰਨ ਦਾ ਕੋਈ ਫਾਇਦਾ ਨਹੀਂ ਜਿਹੜੀ ਚੀਜ਼ ਦੀ ਲੋੜ ਹੀ ਹੈ ਨਹੀਂ। ਮਾਲਕ ਕਿਰਪਾ ਕਰੇ, ਮਿਲ ਜੁਲ ਕੇ ਵਧੀਆ ਸੇਵਾ ਨਿਭਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।